तख्त श्री केशगढ़ साहिब हूँ जा रहे हैं गुरुद्वारा साहब मत्था टेकन। टाइम हो गया सुबह सुबह 5 बजे का, नहा धो के सारे रेडी होके आ गए। तंग तो पुछना बोले हुए इन्ने तो कदी नहीं हुए। तंग है बस तू समझ ला, जे तेरे तो कदे खुंजे लगे, कदे फट्टे ते बैठा, कदे थल्ले बैठा, कदे गुर्जे लगे लगे सारे थां टिकाने बदले। मैं फिर आखिरी डाली ते है मगर मूहरे दोनों पास ही ट्रैफिक है। इन्ना ट्रैफिक पहली बार देखा मैं, जिधर मर्जी निगाह मार लो, इधर गड्डिया इधर गड्डिया इधर गड्डिया इधर गड्डिया इधर गड्डिया इधर गड्डिया इधर गड्डिया। एम्बुलेंस बेचारी वो बेचारे फिर गई, वो इन्नी उच्ची चढ़ के आए ज्यादा कुछ भी नहीं, एडू थले थले आए सड़क दी नहीं इधर। मैं तो बदल जो चढ़े पे तो करके धुंध जी हुई पे दीना नहीं पूरा साफ दुकान लगी जाना पाला, क्योंकि मीह जमा बंद ही नहीं हो सवेर एक मिनट भी, बस किन मिनट किन मिनट किन मिनट हो ही जाती है। इधर सब तो पहला आने माता के शेर इतने मत टेकना, पानी का फ्लो देखो कि टाइम रात 8 बजे का। असं पहुँच गए पटियाले माता के मंदिर मत टेक, बहुत सोहना मंदिर है, साफ सफाई का पूरा ध्यान है। मैं पहली बार आया इधर, पहला नहीं कदे आया, ऐतक ही आया पहली बार माता के पटियाले मंदिर मत्था टेक लिया। अंदर एसी लगे पे पूरे ठंडे ठंडे, जान जी नहीं करता बस कड़ी और चौल। तो हम खा लिया जी आप लंगर फटाफट, कितने भुख लगी हुई है चल। अब पता नहीं कहड़ा शहर आ गया तो कितने पहुँच गए। पटियाले तो मत्था टेक के असं तुर पे से गांहू, तो नैणा देवी जाके रुकेंगे कहते हूँ, देखते कितने जाके रुकेंगे। हो रहा जी साडा रात को सफर, तो रात को सफर करने का भी नज़ारा अड्डी है, कुछ नहीं दीदा बस कन्नियाँ लाइटा ही दीदी है। अभी चुप करके बैठे भरावा हूँ, तो दिन हों थोनू भी दिखा देंगे कुछ आसे पासे के नज़ारे। जदा लाइटा सड़क वाली दीदी जो कोई साधन आता वह लाइटा दीदियाँ बस। टाइम हो गया रात के 12 बजे का, तो राह च जाते आनंदपुर तो मैं लगता 20 किलोमीटर पिछे है। चाह पानी पीने वास्ते रुके से बैठे बैठे थक के, बड़ा औखा सफर है, गड्डी तो बहुत औखा हो जाता, बुरा हाल हो जाता, थक गए वाले अज तक इन्ने तक कदे नहीं थके इन्ना जिन्ना अज थक गए। चाह पी ली हूँ तो हूँ जाके शरीर होगा माड़ा मोटा सैट, नहीं लत्त भार चलन हट गई सी, खड़नों हट गए थे। टाइम हो गया 12:30 बजे का, तो असं पहुँच गए गुरुद्वारा साहिब आनंदपुर, तो हूँ देखते इतने कोई रैसट रुस्ट करते हैं। 2 घंटे सवेर के चढ़े फिरते हैं गड्डी अज तक, तो हूँ उतरे गड्डी तो रात के 12 बजे 12:30 बजे तो फिर चलते हैं। तंग तो पुछना बोले हुए इन्ने तो कदी नहीं हुए। बस तू मैं समझ ला, जे तेरे तो कदे खुंजे लगे, कदे फट्टे ते बैठा, कदे थल्ले बैठा, कदे गुर्जे लगे लगे वाले सारे थां टिकाने बदले। मैं तो फिर आखिर डाली ते है गया लो भाई थक गए, मैं तो डुगू तो थक गया है ना, थले लिट गए तो सू जिते थाम। टाइम हो रात के 1 बजे का, आनंदपुर साहब गुरुद्वारा साहब रुके से इतने, तो 2 घंटे रैसट कर ली हूँ, ना कर ली वीडियो एडिट। वीडियो तो कुछ भी नहीं छेड़खानी कुछ नहीं करी अज तक, तो उवें उवें पई है सारी, तो दवा दवा कर ली हूँ वीडियो एडिट, तो फिर कर लें घंटा खाने नींद, तो फिर निकलेंगे इतना। टाइम हो गया 2:30 बजे, वीडियो एडिट वाला काम आपको हूँ नबेड़ा, तो हूँ घंटा 1.5 घंटा कर लिया नींद, सवेरे फिर उठा देंगे 5 बजे। सत श्री अकाल जी, मैं जी डॉक्टर हरदीप आज का नवा ब्लॉग कर दें शुरू, तो वीडियो स्किप ना करे पूरा देखिए, वीडियो करा तो शेयर, तो अच्छी की करा फिर, तो अब ब्लॉग आप कर रहे हैं सुबह सुबह 4:30 बजे शुरू। असं इतने रुके से आनंदपुर साहब, तो इतने रात को पे से बाहर खुले जी, इतने ग्राउंड से सारा खुला, इधर अपनी गड्डी खड़ी सी, इधर खुले जी पे से, तो सुबह 4:30 बजे मीह आने लग गया इतने सारा, तो बंदे भज भज उठे सारे 4:30 बजे, पूरा फुल मीह लैन लग पाया, तो आप नहा धो के आ गए हूँ सुबह सुबह ही, तो फिर जावे गुरुद्वारे मत्था टेकन। बाकी बंदे नहाँ गए हुए कुछ इधर, ये भी नहा के आ गए, कुछ बंदे नहाँ गए हुए, जो नहा के आ गए सारे जावे गुरुद्वारा साहब मत्था टेकन। मत्था टेक के उदू बाद चलेंगे आप अपने अगले सफर से।
ਤੇ ਹੁਣ ਜਾ ਰਹੇ ਆ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਟਾਈਮ ਹੋ ਗਿਆ ਸਵੇਰ ਸਵੇਰ 5 ਵਜੇ ਦਾ, ਨਹਾ ਧੋ ਕੇ ਸਾਰੇ ਰੈਡੀ ਹੋ ਕੇ ਆ ਗਏ ਸੀ। ਤੇ ਡੁੱਗੂ ਵੀ ਨਾ ਆਇਆ, ਨਾ ਕਿਹਾ ਪਤਾ? ਹਾਂ, ਨਹਾ ਕੇ ਨਵਾਂ ਸੂਟ ਪਾ ਕੇ ਫਿਰ ਆਇਆ। ਤੇ ਹੁਣ ਜਾ ਰਹੇ ਆ ਅਸੀਂ ਮੱਥਾ ਟੇਕਣ ਗੁਰਦੁਆਰਾ ਸਾਹਿਬ। ਤੋਰ ਡੁੱਗੂ ਤੂੰ ਵੀ ਚੱਲ ਕੇ, ਚੱਲ ਹਾਂ ਡੁੱਗੂ ਚੱਲ ਕੇ ਜਾ ਰਿਹਾ ਪੈਦਲ। ਚਲੋ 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 ਚਲੋ, ਸ਼ਾਵਾ ਸ਼ਾਵਾ ਸ਼ਾਵਾ। ਪਹੁੰਚ ਗਏ ਜੀ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ, ਅੰਦਰ ਕਰਨ ਵਾਲੇ ਹਾਂ ਬਸ। ਆ ਰਹੀ ਹੈ ਡੁੱਗੂ ਠੰਡੀ ਠੰਡੀ ਹਵਾ? ਠੰਡੀ ਹਵਾ ਆ ਰਹੀ ਹੈ। ਛੋਟੀ ਛੋਟੀ ਕਣੀ ਪੈ ਰਹੀ ਹੈ, ਨਿੱਕਾ ਨਿੱਕਾ ਮੀਂਹ, ਅਤੇ ਉੱਧਰੋਂ ਲੱਗ ਰਹੀ ਠੰਡੀ ਠੰਡੀ ਹਵਾ। ਕਿਆ ਬਾਤ! ਚਲੋ ਚਲੋ ਚਲੋ, ਗੁਰਦੁਆਰਾ ਜੀ ਕਿੰਨਾ ਸੋਹਣਾ ਅਤੇ ਸਾਫ਼ ਸੁਥਰਾ ਹੈ। ਮੀਂਹ ਪੈ ਕੇ ਫਰਸ਼ 'ਤੇ ਪਾਣੀ ਬੰਦ ਹੋ ਗਿਆ। ਇੱਥੋਂ ਇਹੋ ਜਿਹਾ ਸ਼ਹਿਰ ਵੀ ਲੈ ਉਹਦੇ 'ਚ ਕਿੰਨੀ ਹੋ ਜਾਂਦਾ, ਉਹ ਪਹਾੜ ਦਿਖਲਾ ਗਈ ਹੈ। ਅਸੀਂ ਹੁਣੇ 10 ਮਿੰਟ ਪਹਿਲਾਂ ਹਜੇ ਅੰਦਰ ਮੱਥਾ ਟੇਕਣ ਗਏ ਸੀ, ਪੂਰਾ ਫੁੱਲ ਹਨੇਰਾ ਸੀਗਾ। 10-15 ਮਿੰਟਾਂ ਦੇ ਵਿੱਚ ਦਿਨ ਚੜ੍ਹਿਆ, ਪੂਰਾ ਸਾਫ਼ ਹੋ ਗਿਆ, ਪੂਰਾ ਵਧੀਆ ਬੱਦਲ ਬੁੱਦਲ ਜਿਹਾ ਦੇਖਣ ਲੱਗ ਗਿਆ ਨਹੀਂ, ਪੂਰਾ ਫੁੱਲ ਹਨੇਰਾ ਸੀਗਾ ਹੁਣ 10 ਮਿੰਟ ਪਹਿਲਾਂ ਗੁਰਦੁਆਰਾ ਸਾਹਿਬ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਆਪਾਂ ਆਏ ਸੀ, ਇਹ ਤਾਂ ਲੰਗਰ ਹਾਲ 'ਚ ਚਾਹ ਪੀਣ ਮਾਹੌਲ ਦੇਖੋ ਕਿੰਨਾ ਘੈਂਟ ਬਣਿਆ ਪਿਆ। ਮੌਸਮ ਮੀਂਹ ਕਣੀ ਵਾਲਾ, ਨਿੱਕੀ ਨਿੱਕੀ ਕਣੀ ਪਈ ਜਾਂਦੀ ਹੈ, ਮੂੰਹ ਦੇ ਉੱਤੇ ਪੈਂਦੀ ਆ ਕੇ, ਜਦੋਂ ਐਂ ਲੱਗਦਾ ਮੱਛਰ ਲੜ ਕੇ ਗਿਆ ਹੁੰਦਾ। ਨਿੱਕੀਆਂ ਨਿੱਕੀਆਂ ਕਣੀਆਂ ਉਧਰੋਂ ਤੇ ਪਹਾੜਾਂ ਦੇ ਨਜ਼ਾਰੇ, ਇੱਕ ਆਹ ਕਿਹੜੀ ਕਿਹੜੀ ਖੜੀ ਹੈ ਪਤਾ ਲੋਕੀ ਦਿੰਦੇ। ਟਾਈਮ ਹੋ ਗਿਆ 7 ਵਜੇ ਦਾ, ਅਤੇ ਇੱਥੇ ਖੜ੍ਹੇ ਸੀਗੇ ਅਸੀਂ, ਮੰਨਾਂ ਦਾ 5-4 ਕਿਲੋਮੀਟਰ ਹੀ ਆਏ ਹੋਵਾਂਗੇ। ਅੱਜ ਤੋਂ ਬਾਅਦ ਟਿਕਟ ਗੱਡੀ ਜਾਣ ਨਹੀਂ ਦਿੰਦੇ, ਕਹਿੰਦੇ ਸੀਟਡ ਗੱਡੀ ਜਾਣੀ ਚਾਹੀਦੀ ਹੈ। ਅਤੇ ਹੁਣ ਕਰੀਏ ਇੱਥੋਂ ਆਪਾਂ ਸੀਟਡ ਗੱਡੀ, 100 ਰੁਪਏ ਆਉਣ ਜਾਣ 'ਚ ਮਾਤਾ ਦੇ ਦਰਬਾਰ ਤੱਕ ਲੈ ਕੇ ਜਾਣਗੇ, ਅਤੇ ਉੱਥੋਂ ਲੈ ਕੇ ਵੀ ਆਉਣਗੇ 100 ਰੁਪਏ 'ਚ। ਅਤੇ ਹੁਣ ਦੇਖੋ ਮੰਦਲਾ ਜੀ ਆ ਕੇ ਮੰਦਰ 'ਚ ਅਸੀਂ ਪਹੁੰਚ ਗਏ। ਡੁੱਗੀ ਨੂੰ ਲੱਗੀ ਜਾਂਦਾ ਪਾਲਾ, ਸਵੇਰ ਦਾ ਮੀਂਹ ਪਈ ਜਾਂਦਾ, ਮੀਂਹ 1 ਮਿੰਟ ਨਹੀਂ ਹਟਿਆ ਉੱਥੇ, ਮੈਨੂੰ ਮੈਨੂੰ ਕਣੀ ਨਿੱਕੀ ਨਿੱਕੀ ਕਣੀ ਜੀ ਪਈ ਜਾਂਦੀ ਹੈ। ਸਾਡੇ ਵਰਗਿਆਂ ਨੂੰ ਲੱਗਣ ਲੱਗਾ ਡੁੱਗੂ ਨੂੰ ਤਾਂ ਲੱਗਣਾ ਹੀ ਆ ਪਾਲਾ, ਉਹ ਇੰਨੀ ਉੱਚੀ ਚੜ੍ਹ ਕੇ ਆਇਆ ਸੀ, ਇਹਦਾ ਕੁਛ ਨਹੀਂ, ਇੱਧਰ ਵੀ ਥੱਲੇ ਥੱਲੇ ਆਏ, ਸੜਕਾਂ ਦੀਂਦੀਆਂ ਨਹੀਂ ਇੱਧਰ, ਮੈਂ ਤਾਂ ਬੰਦੇ ਜੇ ਚੜ੍ਹੇ ਪਿਆ ਤਾਂ ਕਰਕੇ ਧੁੰਦ ਜੀ ਹੋਈ ਪਈ, ਦੀਂਦਾ ਨਹੀਂ ਪੂਰਾ ਸਾਫ਼। ਲਓ ਜੀ ਡੁੱਗੂ ਨੂੰ ਤਾਂ ਮੈਨੂੰ ਲੱਗੀ ਜਾਂਦਾ ਪਾਲਾ ਮੀਂਹ 'ਚ ਭਿੱਜ ਗਏ ਸੀ, ਅਤੇ ਆਪਾਂ ਪਾਣੀ ਬਰਸਾਤੀ, ਅਤੇ ਡੁੱਗੂ ਨੇ ਉੱਤੇ ਲੈ ਲਈ, ਛੋਟੀ ਤਾਂ ਹੈਗੀ ਇਹਦੇ ਮੇਜ਼ ਦੀ, ਇਹਨੇ ਉੱਤੇ ਲੈ ਲਈ ਬਰਸਾਤੀ, ਮੀਂਹ ਬਾਹਲਾ ਪਈ ਜਾਂਦਾ। ਆਪਾਂ ਪਹੁੰਚ ਗਏ ਜੀ ਆਪਾਂ ਮਾਤਾ ਦੇ ਮੰਦਿਰ 'ਚ, ਇੱਧਰ ਪ੍ਰਸ਼ਾਦ ਵਗੈਰਾ ਲੈ ਰਹੇ, ਪ੍ਰਸ਼ਾਦ ਪ੍ਰਸ਼ੂਦ ਲੈ ਕੇ ਫਿਰ ਚੱਲ ਰਹੀ ਹਾਂ ਅੱਗੇ। ਡੁੱਗੂ ਮੰਮੀ ਨੇੜੀ ਆ ਗਏ, ਆ ਡੁੱਗੂ ਡੁੱਗੂ ਨੂੰ ਚੱਕਣਾ ਪੈਂਦਾ, ਐਡਾ ਵੱਡਾ ਹੋ ਗਿਆ ਤੂੰ ਆਪੇ ਤੁਰ ਕੇ ਜਾਏਗਾ। ਹਾਂ ਨਹੀਂ ਜਾਂਦਾ ਥੱਲੇ ਪੁੱਤਾਂ। ਆ ਪਹੁੰਚ ਗਏ ਜੀ ਮਾਤਾ ਦੇ ਮੰਦਿਰ 'ਚ, ਇੱਧਰ ਰਹਿ ਗਏ ਮੰਦਿਰ, ਇੱਧਰੋਂ ਬੰਦਾ ਇੱਧਰੋਂ ਸੰਗਤਾਂ 'ਚ ਆਈ ਜਾਂਦੀਆਂ ਮੱਥਾ ਟੇਕ ਕੇ, ਉੱਧਰ ਦੀ ਆਈ ਜਾਂਦੀ ਹੈ। ਡੁੱਗੂ ਨੂੰ ਲੱਗੀ ਜਾਂਦਾ ਪਾਲਾ, ਕਿਉਂਕਿ ਮੀਂਹ ਜਮਾਂ ਬੰਦ ਹੀ ਨਹੀਂ ਹੋਇਆ ਸਵੇਰ ਦਾ, 1 ਮਿੰਟ ਵੀ ਬਸ, ਕਿਣ ਮਿੰਟ ਹੋ ਹੀ ਜਾਂਦੀ ਹੈ। ਉੱਧਰ ਸਭ ਤੋਂ ਪਹਿਲਾਂ ਆਉਣਗੇ ਮਾਤਾ ਦੇ ਸ਼ੇਰ, ਇੱਥੇ ਮੱਥਾ ਟੇਕਣ ਆਉਣਗੇ, ਇੱਧਰ ਮਾਤਾ ਜੀ ਦਾ ਮੰਦਿਰ, ਇੱਧਰ ਮਾਤਾ ਰਾਣੀ ਦਾ ਮੰਦਿਰ, ਇੱਧਰ ਸ਼ੇਰ ਨਾ ਮੱਥਾ ਟੇਕਣ, ਫਿਰ ਤੋਂ ਮਾਰ ਦਿੱਤੇ ਨਾ। ਆ ਗਏ ਇਹ ਖੜੇ ਅਸੀਂ ਮਾਤਾ ਦੇ ਮੰਦਿਰ, ਇਹ ਮਾਤਾ ਨੈਣਾ ਦੇਵੀ ਦਾ ਮੰਦਿਰ ਹੈ ਜੀ, ਮੱਥਾ ਆਪਾਂ ਟੇਕ ਲਿਆ, ਮੱਥਾ ਆਪਾਂ ਟੇਕ ਲਿਆ, ਹੁਣ ਆਪਾਂ ਜਾ ਰਹੇ ਵਾਪਸ।
ਇੱਕ ਮੀਂਹ ਨੇ ਬੁਰਾ ਹਾਲ ਕਰ ਰੱਖਿਆ ਅੱਜ ਜਵਾਕ ਸਾਰੇ ਕੰਮ ਕਰ ਮਰੀ ਜਾਂਦੇ ਆ ਸਵੇਰ ਦਾ ਇੱਕ ਮਿੰਟ ਨਹੀਂ ਬਣਦਾ ਪਾਲਾ ਚੜਿਆ ਪਿਆ ਸਾਰਿਆਂ ਨੂੰ ਇਸ ਟਾਈਮ ਆਪਾਂ ਆ ਕੇ ਮਾਤਾ ਮੰਦਿਰ ਤੋਂ ਥੱਲੇ ਥੋੜ੍ਹਾ ਜਿਹਾ ਅਤੇ ਆਹ ਦੇਖੋ ਕਿਵੇਂ ਬੱਦਲ ਚੱਕੀ ਜਾਂਦੇ ਇੱਥੋਂ ਧੂੰਆਂ ਹੀ ਧੂੰਆਂ ਹੋਇਆ ਪਿਆ ਸਾਰਾ ਪਾਣੀ ਹੈ ਇੱਧਰ ਥੱਲੇ ਉਹ ਦੇਖੋ ਦਿਖਦਾ ਹੋਊਗਾ ਤੁਹਾਨੂੰ ਆਹ ਜੀ ਸਾਰਾ ਇੱਥੇ ਪਾਣੀ ਹੈ ਇੱਥੇ ਅਤੇ ਇੱਧਰੋਂ ਬੱਦਲ ਬਣ ਬਣ ਕੇ ਨਦੀ ਚੜ੍ਹੀ ਜਾਂਦਾ ਤਾਂ ਮੱਥਾ ਟੇਕ ਕੇ ਅਸੀਂ ਉਤਰਿਆ ਸੀਗੇ ਥੱਲੇ ਅਤੇ ਥੱਲੇ ਉਤਰਦੇ ਸਾਰ ਲੱਗਿਆ ਪਿਆ ਸੀ ਛੋਲੇ ਪੂੜੀਆਂ ਦਾ ਲੰਗਰ ਅਤੇ ਉੱਥੋਂ ਲੰਗਰ ਆਪਾਂ ਛੱਕ ਲਿਆ ਅਤੇ ਫੋਨ ਆਪਣਾ ਹੋਇਆ ਪਿਆ ਸੀਗਾ ਬੰਦ ਫੋਨ ਹੁਣ ਚਾਰਜ ਲਾਇਆ ਲੰਗਰ ਲੁੰਗਰ ਛੱਕ ਕੇ ਮੈਂ ਫੇਰ ਹੀ ਕਰਾਂਗੇ ਕੋਈ ਲੰਗਰ ਵਾਲੀ ਗੱਲਬਾਤ ਆਹ ਮੁੰਡੇ ਨੇ ਦੋ ਪੂੜੀਆਂ ਬਚਾ ਤੀਆਂ ਅਤੇ ਇਹਨੇ ਚੌਲ ਬਚਾ ਤੇ ਅੱਧਾ ਕਿਲੋ ਬੱਚੀ ਬਾਲੇ ਜ਼ੋਰ ਦੀ ਆ ਕੇ ਮੂੰਹ ਨਾਲੀ ਦੇ ਨਾਲ ਨਾਲ ਨਹਿਰ ਚੱਲੀ ਹੋਈ ਪਾਣੀ ਦੇਖੋ ਕਿੰਨਾ ਸੋਹਣਾ ਇੰਨਾ ਟ੍ਰੈਫਿਕ ਤਾਂ ਸਾਨੂੰ ਘਰੋਂ ਕੱਲ੍ਹ ਦੇ ਤੁਰਿਆ ਸੀ ਕੱਲ੍ਹ ਦਾ ਨਹੀਂ ਟੱਕਰਿਆ ਕਿਤੇ ਰਾਤ ਇੰਨੇ ਵੱਡੇ ਵੱਡੇ ਸ਼ਹਿਰ ਟੱਪਿਆ ਜੀ ਨੰਗਲ ਡੈਮ ਆ ਕੇ ਟ੍ਰੈਫਿਕ ਟ੍ਰੈਫਿਕ ਦੇਖ ਲਓ ਇੰਨੀ ਟ੍ਰੈਫਿਕ ਛੱਡੋ ਗੱਲਾਂ ਤੁਹਾਡੇ ਸਾਹਮਣੇ ਹੀ ਦੇਖ ਲੈਂਦੇ ਕੀ ਹਾਲ ਕਰਾਂ ਜਿਹੜੀ ਮਰਜ਼ੀ ਗਲੀ 'ਚ ਨਿਗਾਹ ਮਾਰ ਲਓ ਗੱਡੀਆਂ ਹੈਗੇ ਨੰਗਲ ਡੈਮ ਡੂੰਘੀ ਬਹੁਤ ਆ ਉਹ ਪਾਣੀ ਕਿੰਨੀ ਸਪੀਡ 'ਚ ਨਿਕਲੀ ਜਾਂਦਾ ਇਸ ਟਾਈਮ ਅਸੀਂ ਫਿਰਦੇ ਨੰਗਲ ਡੈਮ ਗੇੜੇ ਕੱਢਦੇ ਕਦੇ ਇੱਧਰਲੀ ਗਲੀ ਕਦੇ ਇੱਧਰਲੀ ਗਲੀ ਆ ਕੀ ਹੈ ਡੁੱਗੂ ਨੇ ਤਾਂ ਬਾਂਸਰੀ ਲੈ ਲਈ ਭਾਈ ਉੱਧਰ ਰੇਲ ਫਾਟਕ ਲੱਗਿਆ ਪਿਆ ਸੀਗਾ ਟ੍ਰੇਨ ਟੱਪਣੀ ਸੀਗੀ ਅਤੇ ਤਾਂ ਜਾਮ ਲੱਗਿਆ ਪਿਆ ਉਹ ਫਾਟਕ ਚੱਕਿਆ ਗਿਆ ਹੁਣ ਅਤੇ ਹੁਣ ਚੱਲੂ ਇੱਧਰ ਆਪਣੀ ਗੱਡੀ ਪਾਣੀ ਦਾ ਫਲੋ ਦੇਖੋ ਕਿੰਨਾ ਤੇਜ਼ ਹੈ ਕਿੰਨਾ ਆਇਆ ਥੱਲੋਂ ਪੂਰੇ ਜ਼ੋਰ ਨਾਲ ਪ੍ਰੈਸ਼ਰ ਨਾਲ ਨਿਕਲ ਗਿਆ ਪਾਣੀ ਦੀ ਭਮੇਰੀ ਬਣ ਜਾਂਦੀ ਉੱਥੇ ਇੱਕ ਤਾਂ ਨੰਗਲ ਡੈਮ ਇੱਧਰੋਂ ਪਹਾੜਾਂ ਦੇ ਨਜ਼ਾਰੇ ਪਹਾੜਾਂ ਜਾਂਦੇ ਹੋਏ ਨੰਗਲ ਡੈਮ ਮਗਰ ਮੂਹਰੇ ਦੋਨੇ ਪਾਸੇ ਟ੍ਰੈਫਿਕ ਇੰਨਾ ਟ੍ਰੈਫਿਕ ਪਹਿਲੀ ਵਾਰੀ ਦੇਖਿਆ ਮੈਂ ਜਿੱਧਰ ਮਰਜ਼ੀ ਨਿਗਾਹ ਮਾਰ ਲਾ ਇੱਧਰ ਗੱਡੀਆਂ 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 ਐਂਬੂਲੈਂਸ ਵਿਚਾਰੀ ਉਹ ਵਿਚਾਲੇ ਫਿਰ ਗਈ ਇੱਧਰੋਂ ਜਮਾਂ ਛੋਟਾ ਜਿਹਾ ਗਾਡਰ ਆ ਉਹ ਮੋਰਾ ਜਿਹਾ ਗੱਡੀ ਸਾਡੀ ਟੱਪਦੀ ਨਹੀਂ ਕਾਰ ਟੱਪ ਜਾਂਦੀ ਹੈ ਜਮਾਂ ਮੇਨ ਰੋਡ ਸੀਗਾ ਨਾ ਕੋਈ ਟ੍ਰੈਫਿਕ ਨਾ ਕੁਛ ਵਧੀਆ ਪੀਰ ਨਗਾਹ ਖੁੱਲ੍ਹਾ ਰਸਤਾ ਜਾਂਦਾ ਇੱਧਰ ਵੀ ਗੱਡੀ ਪਾਈ ਖੜੇ ਨਾਲੇ ਇੱਥੇ ਫਸੇ ਰਹੇ ਚੱਲ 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 ਕਰਦੇ ਬੈਗ ਲਓ ਜਾ ਗੇਟ ਦੇ ਮੂਹਰੇ ਦੀ ਤੇ ਗੱਡੀ ਟੱਪਦੀ ਨਹੀਂ ਹੁਣ ਗੱਡੀ ਟਪਾਉਣ ਲੱਗਿਆ ਸੀ ਇੱਧਰ ਦੀ ਰਾਹ ਖਤਰਨਾਕ ਹੀ ਹੈ ਹੌਲੀ ਹੌਲੀ ਜਾਣ ਦੀ ਆਪੇ ਟੱਪ ਜੂ ਵਜਨ ਹੈਗਾ ਬਥੇਰਾ ਪਿੱਛੇ ਨਹੀਂ ਧੱਕਾ ਲਾ ਲਾਂਗੇ ਭਰਾਵਾ ਹੋਰ ਕੀ ਹੈ ਭਾਰ ਸਾਰਾ ਹੀ ਦੇ ਰੱਖਿਆ
ਹੌਲੀ ਹੌਲੀ ਟਪਾਈ ਕੋਈ ਨਹੀਂ ਧੱਕਾ ਲਾ ਲਾਂਗੇ ਪਹਿਲਾਂ ਨਹੀਂ ਆ ਤਿਲਕੇ ਨਾ ਗੱਡੀ ਵਿੰਦੂ ਓਏ ਖੜਾ ਲਾ ਬਸ ਬੈਕ ਲੈ ਜਾ ਮੜੀ ਬੈਕ ਲੈ ਜਾ ਨਹੀਂ ਟੱਪਣੀ ਨਹੀਂ ਇਧਰੋਂ ਬੈਕ ਹੀ ਲੈ ਜਾ ਗੱਡੀ ਤਾਂ ਨਹੀਂ ਆਉਂਦੀ ਪਿੱਛੇ ਗੱਡੀ ਦੇਖ ਓਏ ਓਏ ਰੁਕਦਾ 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 ਗਰਮੀ ਤੇ ਖੜਾ ਲਾ टप्पी आए मुश्किल बड़ा औखा सीगा इन्ना कबाड़ी वाली औखी इन सारा सफर नहीं औखा लगे जिन्हें हाँ औखा लगी है हम इतों नहीं टप्पी सारे गुरु पीर याद करा दे पांच मिनट टाइम हो गए 2 बजे का पीरनगा रह गए इतों 6 किलोमीटर चाह पानी पीने वास्ते रुके थे आसे पासे का माहौल देखो कितना सोहना आसे पासे पहाड़ियाँ पहाड़ियाँ तो बचाले होटल सारे पहाड़ी पहाड़ है इधर होटल टाइम हो गया 2:30 बजे का तो पीर निगाहे असं पहुँच गए हूँ जाने मत्था टेकन प्रसाद वगैरह ले लिए पहले इतों तो डुगू इधर पूरा खुश है मंकी फिर दे उधर मंकियां देख देख के ओ फिर देखो बैठा की है डुगू मंकी आ कि चुकी फिर रख दे पता अंदर उत्थे अच्छा होर वीडियो कर दे इतनी एंड जो वीडियो वधिया लगे वीडियो लाइक कर दे चैनल कर सब्सक्राइब अगली वीडियो फिर मिलांगे बाय बाय बाकी जो कोई गलती शलती रही हो तो माफ करे।